ਅਸਲਾਮੁਅਲੈਕੁਮ ਕੀ ਹਾਲ ਚਾਲ ਜੀ ਕਿੱਦਾਂ ਸਭ ਵਧੀਆ ਅੱਲਾ ਪਾਕ ਤੁਹਾਡੇ ਵੇੜੇ ਖੁਸ਼ੀਆਂ ਨਾਲ ਭਰੀ ਰੱਖੇ ਤੁਹਾਡਾ ਵੀਰਾ ਕਾਲੇ ਯਾਰ ਦੀਆਂ ਗੱਲਾਂ ਲੈ ਕੇ ਆ ਰਿਹਾ ਤੁਹਾਡੇ ਕੋਲ ਹਾਸੀਆਂ ਖੇਡੀਆਂ ਕਾਲੇ ਚਵਲ ਦੀਆਂ ਮੈਂ ਕਹਿੰਦਾ ਬਿੰਗਨ ਦੀ ਬੂਥੀ ਵਾਲਾ ਹੀ ਆ ਆਓ ਤੁਹਾਨੂੰ ਅੱਜ ਦੀਆਂ ਗੱਲਾਂ ਮਜ਼ੇਦਾਰ ਤਰੀਕੇ ਨਾਲ ਸੁਣਾਉਂਦੇ ਹਾਂ ਕਾਲੇ ਯਾਰ ਦੀਆਂ ਗੱਲਾਂ ਸੁਣ ਸੁਣ ਕੇ ਤੁਸੀਂ ਸਦਾ ਹੱਸਦੇ ਰਹੋ ਕਾਲਾ ਆਪਣਾ ਵੀਰ ਆ ਤਾਂ ਹੀ ਤਾਂ ਗੱਲਾਂ ਕਰਦੇ ਹਾਂ ਉਹਦੀਆਂ ਉਦਾਂ ਚਵਰੀ ਹੈ ਤੁਹਾਨੂੰ ਤਾਂ ਪਤਾ ਹੀ ਹੈ ਲੇਕਿਨ ਨਹੀਂ ਸਾਡਾ ਵੀ ਉਹਦੇ ਬਗੈਰ ਗੁਜ਼ਾਰੇ ਕੋਈ ਨਹੀਂ ਕਾਲਾ ਚਵਲ ਹਿੱਲ ਗਿਆ ਉੱਤੋਂ ਮੈਨੂੰ ਹੀ ਮਿਲ ਗਿਆ ਇੱਕ ਦਿਨ ਨਾ ਮੋਢੇ 'ਤੇ ਬੂਹਾ ਚੱਕਿਆ ਅਤੇ ਭੱਜਿਆ ਜਾਵੇ ਸ਼ਹਿਰ ਵੱਲ ਨੂੰ ਮੈਂ ਕਿਹਾ ਵੇਚਣ ਚੱਲੇ ਕਹਿੰਦਾ ਨਹੀਂ ਇਹਦਾ ਤਾਲਾ ਖਲਾਉਣ ਚੱਲਿਆ ਉਹ ਮੈਂ ਕਿਹਾ ਚਵਲੇ ਘਰ ਕੋਈ ਚੋਰ ਵੜ ਜੂਗਾ ਲੈ ਉਹ ਕਹਿੰਦਾ ਜਾਏ ਬੂਹਾ ਤਾਂ ਮੇਰੇ ਕੋਲ ਆ ਘਰ ਕਿਵੇਂ ਵੜ ਜੂ ਕਾਲੇ ਦੇ ਨਾ ਦਾਦੇ ਦੀ ਲੱਤ ਨੀਲੀ ਹੋ ਗਈ ਫਟਾਫਟ ਕਾਲੇ ਨੇ ਅਤੇ ਉਹਦੇ ਅੱਬੇ ਨੇ ਪਿਓ ਪੁੱਤਾਂ ਨੇ ਚੱਕ ਕੇ ਦਾਦੇ ਨੂੰ ਤਾਂ ਫਟਾਫਟ ਹਕੀਮ ਕੋਲ ਲੈ ਗਏ ਹਕੀਮ ਨੂੰ ਜਾ ਕਹਿੰਦੇ ਹਕੀਮ ਸਾਹਿਬ ਸਾਡੇ ਦਾਦੇ ਦੀ ਲੱਤ ਕਿਉਂ ਨੀਲੀ ਹੋ ਗਈ ਚੈੱਕ ਕਰੋ ਹਕੀਮ ਅੱਗੋਂ ਕਹਿੰਦਾ ਇਹ ਲੱਤ 'ਚ ਜ਼ਹਿਰ ਬਹੁਤ ਫੈਲ ਗਿਆ ਇਹ ਹੁਣ ਵੱਢਣੀ ਪੈਣੀ ਵੱਢਤੀ ਬੜੇ ਪਰੇਸ਼ਾਨ ਹੋ ਗਏ ਖੈਰ ਪੱਟੀ ਪੁੱਟੀ ਕੀਤੀ ਘਰ ਰਹਿਣ ਦਾ ਤਿੰਨ ਕੁ ਦਿਨ ਲੰਘੇ ਦੂਜੀ ਲੱਤ ਵੀ ਨੀਲੀ ਹੋ ਗਈ ਤੇ ਹਕੀਮ ਨੂੰ ਕਹਿੰਦੇ ਹਕੀਮ ਸਾਹਿਬ ਦੂਜੀ ਲੱਤ ਵੀ ਨੀਲੀ ਹੋ ਗਈ ਹੈ ਕਹਿੰਦਾ ਜ਼ਹਿਰ ਬਹੁਤਾ ਫੈਲ ਗਿਆ ਸੀ ਹੁਣ ਦੂਜੀ ਵੀ ਵੱਢਣੀ ਪੈਣੀ ਜਾਣ ਛੁੱਟੀ ਉਹ ਕਹਿੰਦਾ ਧੜ ਜਾ ਫਿਰਦਾ ਐਂ ਕਰਕੇ ਕਹਿੰਦਾ ਅੱਠ ਕੁ ਦਿਨ ਦਸ ਦਿਨ ਹੋਰ ਲੰਘੇ ਇਹਨਾਂ ਨੇ ਨਾ ਲੱਕੜ ਦੀਆਂ ਲੱਤਾਂ ਲਵਾਤੀਆਂ ਉਹ ਵੀ ਨੀਲੀਆਂ ਹੋ ਗਈਆਂ ਭੱਜੇ ਗਏ ਹਕੀਮ ਕੋ ਹਕੀਮ ਸਾਹਿਬ ਲੱਕੜ ਦੀਆਂ ਲੱਤਾਂ ਲਾਈਆਂ ਉਹ ਵੀ ਨੀਲੀਆਂ ਹੋ ਗਈਆਂ ਉਹ ਕਹਿੰਦਾ ਯਾਰ ਮੈਨੂੰ ਦੱਸਣ ਦਾ ਯਾਦ ਨਹੀਂ ਰਿਹਾ ਵੀ ਇਹਦੀ ਧੋਤੀ ਦਾ ਰੰਗ ਉੱਤਰ ਕੇ ਨਾਲ ਲੱਗਣ ਡਿਆ ਉਹ ਵੀ ਬਦਲ ਇੱਕ ਦਿਨ ਨਾ ਮੈਂ ਐਵੇਂ ਕਹਿਤਾ ਕਾਲੇ ਨੂੰ ਮੈਂ ਕਿਹਾ ਕਾਲੇ ਯਾਰ ਕੋਈ ਉਤਾਹ ਲਓ ਦੀ ਆਵਾਜ਼ 'ਚ ਗਾਣੇ ਸੁਣਾ ਦੇ ਕਹਿੰਦਾ ਸੁਣਾ ਦਿੰਦੇ ਹਾਂ ਮੈਂ ਕਿਹਾ ਸੁਣਾਓ ਜੀ ਬੜਾ ਸਟਾਈਲ ਜਿਹਾ ਮਾਰ ਕੇ ਨਾ ਇੱਥੇ ਵਾ ਬੇਬੇ ਹੋਈ ਬੇਵਾ ਕੀਤੀ ਰਾਜੀ ਕੇ ਨਹੀਂ ਅੱਬੇ ਦੀ ਉਹਨੇ ਸੇਵਾ ਨਿਕੱਲੀ ਮਾਰੀ ਜਾਣ ਵਾਲੀ ਏ ਯਤੀਮ ਬਣਾਉਣ ਵਾਲੀ ਏ ਕੋਕਾ ਨੱਕ ਦਾ ਕੋਕਾ ਕੀਤਾ ਸੱਸ ਮੇਰੀ ਨੇ ਮੇਰੇ ਨਾਲ ਧੋਖਾ ਨੀ ਵੱਡੀ ਨੂੰ ਵਿਖਾਉਣ ਵਾਲੀ ਏ ਅਤੇ ਛੋਟੀ ਨੂੰ ਵਿਆਉਣ ਵਾਲੀ ਏ ਇੰਜ ਸੁਣਾਇਆ ਇਹਨੇ ਮੈਨੂੰ ਗਾਣਾ ਦੱਸ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਏਡਾ ਬੇਸੂਰਾ ਵੈਸੇ ਅਤਾਉਲਾ ਫੋਤਗੀਆਂ 'ਤੇ ਗਾਉਂਦਾ ਤੁਹਾਨੂੰ ਤਾਂ ਪਤਾ ਹੀ ਹੋਣਾ ਜਿੱਦਾਂ ਦਾ ਅਤਾਉਲਾ ਸੀ ਉਦੋਂ ਦਾ ਕਾਲਾ ਚਾਵਲ ਗਾਉਣ ਵਾਲਾ ਅਤੇ ਫਿਰ ਖੇ ਸੁਰ ਬਣਨੀ ਸੀ ਕਾਲਾ ਜੀ ਇੱਦਾਂ ਦੇ ਗਾਣੇ ਨਾ ਸੁਣਾਇਆ ਕਰੋ ਸਾਨੂੰ ਤੁਹਾਡੀ ਮਿਹਰਬਾਨੀ ਪੁਰ ਕਰਾਓ ਅੱਛਾ ਜੀ ਦੁਬਾਰਾ ਤੁਸੀਂ ਇਹ ਗਾਣਾ ਨਹੀਂ ਗਾਉਣਾ ਤੁਹਾਡੀ ਮਿਹਰਬਾਨੀ ਮੈਂ ਚੋਪੀ ਚੰਗੀ ਕਾਲੇ ਨੂੰ ਨਾ ਤਲਿਸਮੀ ਚਿਰਾਗ ਲੱਭ ਗਿਆ ਇਹਨੇ ਫਟਾਫਟ ਚਿਰਾਗ ਰਗੜਿਆ ਜਿੰਨ ਬਾਹਰ ਆ ਗਿਆ ਜਿੰਨ ਕਹਿੰਦਾ ਕਿਆ ਹੁਕਮ ਹੈ ਮੇਰੇ ਆਕਾ ਦੱਸੋ ਕਾਲਾ ਕਹਿੰਦਾ ਯਾਰ ਇੱਦਾਂ ਕਰ ਮੇਰੇ ਘਰ ਤੋਂ ਲੈ ਕੇ ਨਾ ਅਮਰੀਕਾ ਤੱਕ ਲੰਮੀ ਸੜਕ ਬਣਾ ਦੇ ਕਹਿੰਦਾ ਯਾਰ ਇਹ ਜਿੰਨ ਕਹਿੰਦਾ ਬਹੁਤ ਮੁਸ਼ਕਲ ਕੰਮ ਆ ਕਾਲਾ ਕਹਿੰਦਾ ਫਿਰ ਇੱਦਾਂ ਕਰ ਮੇਰੀ ਬੁੱਢੀ ਨੂੰ ਮੇਰਾ ਫਰਮਾ ਬਰਦਾਰ ਬਣਾ ਦੇ ਕਹਿੰਦਾ ਨਹੀਂ ਤੂੰ ਇਹ ਦੱਸ ਹੁਣ ਸੜਕ ਸਿੰਗਲ ਬਣਾਵਾਂ ਕਿ ਡਬਲ ਬਣਾਵਾਂ ਬੁੱਢੀ ਵਾਲਾ ਕੰਮ ਆਪਣੇ ਵੱਸ 'ਚ ਨਹੀਂ ਹੈਗਾ ਆ ਮੈਂ ਤਾਂ ਕਾਲਾ ਦੋਵੇਂ ਜਣੇ ਨਾ ਇੱਕ ਦਿਨ ਬੱਸ 'ਤੇ ਚੜ ਗਏ ਅਤੇ ਚਵਲ ਦਾ ਦਿਮਾਗ ਤਾਂ ਤੈਨੂੰ ਪਤਾ ਖੱਚਰਾਂ ਵਾਲਾ ਹੀ ਆ ਤੁਹਾਨੂੰ ਤਾਂ ਪਤਾ ਹੀ ਹੈ ਖੋਤਾ ਡੋਂਕੀ ਪੰਪ ਅੱਛਾ ਬੈਠਾ ਬੈਠਾ ਪਤਾ ਨਹੀਂ ਕੀ ਸੁੱਜੀ ਅਤੇ ਡਰਾਈਵਰ ਦੇ ਮੋਢੇ ਨੂੰ ਜਾ ਕੇ ਫੜ ਲਿਆ ਅਤੇ ਹਿਲਾਉਣ ਲੱਗ ਪਿਆ ਹੈਲੋ ਉਹ ਭਾਈ ਸਾਹਿਬ ਤੁਸੀਂ ਕਿੱਥੇ ਉਤਰਨਾ ਡਰਾਈਵਰ ਬੌਂਦਲ ਗਿਆ ਅਤੇ ਜਾ ਕੇ ਉਹਨੇ ਡਰਾਈਵਰ ਨੇ ਮਾਰੀ ਕੰਧ 'ਚ ਗੱਡੀ ਡਰਾਈਵਰ ਕਹਿੰਦਾ ਇੱਥੇ ਮੈਂ ਉਤਰਨਾ ਸੀ ਕਾਲਾ ਜੀ ਹੁਣ ਦਿਓ ਜਵਾਬ ਵੀ ਉਹਨੂੰ ਕਿੱਥੇ ਲਾਉਣਾ ਤੁਸੀਂ ਬਹੁਤ ਬਹੁਤ ਸ਼ੁਕਰੀਆ ਸਾਡੀ ਵੀਡੀਓ ਦੇਖਣ ਦਾ ਅਗਰ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਏ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਨਾਲ ਘੰਟੀ ਦੇ ਬਟਨ ਨੂੰ ਦਬਾਉਣਾ ਨਾ ਭੁੱਲਣਾ ਬਹੁਤ ਬਹੁਤ ਸ਼ੁਕਰੀਆ ਮੁਹੱਬਤਾਂ ਦਾ ਅੱਲਾ ਹਾਫਿਜ਼